ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਜੀ ਤੁਸੀਂ ਸਾਰੇ? ਆਈ ਹੋਪ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਤੁਹਾਨੂੰ ਸਾਰਿਆਂ ਨੂੰ ਤੰਦਰੁਸਤ ਰੱਖਣ, ਚੜ੍ਹਦੀ ਕਲਾ 'ਚ ਰੱਖਣ। ਸਵਾਗਤ ਕਰਦੇ ਹਾਂ ਤੁਹਾਡਾ ਆਪਣੀ ਪੰਜਾਬੀ ਵਾਰਡ ਫੈਮਿਲੀ ਵਿੱਚ। ਇੱਥੇ ਸਵੇਰ ਦਾ ਟਾਈਮ ਆ, 7 ਵੱਜਣ ਵਾਲੇ ਹੀ ਨੇ, ਬਸ ਵੱਜ ਗਏ ਜੀ, ਆਪਣੇ ਕਲੋਕ 'ਤੇ ਵੱਜ ਗਏ। ਪਰ ਇਹ ਆਪਣਾ 10 ਮਿੰਟ ਮੂਹਰੇ ਰੱਖਿਆ ਹੋਇਆ ਜੀ। ਗੁਰਦੀਪ ਰੈਡੀ ਹੋ ਗਏ ਅਤੇ ਯੁਵਰਾਜ ਲੱਗਿਆ ਹੋਇਆ ਡੈਡੀ ਦੀ ਸਕੂਟਰੀ ਕੱਢਣ। ਇਹ ਨਾ ਕਿਸੇ ਗੁਰਦੀਪ ਦੇ ਦੋਸਤ ਦੀ ਸਕੂਟਰੀ ਲੈ ਕੇ ਆਇਆ ਸੀ ਰਾਤ। ਉਹ ਗੇਟ ਖੋਲੋ ਜੀ, ਚੰਗਾ ਮੈਂ ਖੋਲੂੰਗੀ, ਕੋਈ ਨਹੀਂ ਖੋਲੂਗਾ। ਹੋਰ ਬਾਹਰ ਨੂੰ ਆ ਕੇ ਤਾਂ ਥੋੜ੍ਹੀ ਜਿਹੀ ਸ਼ਾਂਤੀ ਹੈ, ਅੰਦਰ ਤਾਂ ਇੰਨੀ ਗਰਮੀ ਆ ਨਾ ਸਾਡੇ ਸ਼ੀਸ਼ੇ ਕਰਕੇ। ਸਕੂਟਰੀ ਤਾਂ ਆਉਂਦੀ ਹੈ ਜੇ, ਮੈਂ ਕਹਿੰਦੀ ਸਕੂਟਰੀ ਤਾਂ ਲੈ ਜਾਵੇ ਮੈਨੂੰ, ਜੇ ਕਿਤੇ ਜਾਣਾ ਹੋਵੇ ਅਸੀਂ ਸ਼ਹਿਰ ਸ਼ੂਰ। ਕਹਿਣ ਦਾ ਭਾਵ ਹੈ ਸਕੂਟਰ ਮੋਟਰਸਾਈਕਲ ਤਾਂ ਲੈ ਜਾਏਗਾ, ਚੱਲੀਏ। ਚਲੋ ਯੂ ਕੈਨ ਡੂ ਇਟ, ਕਮ ਆਨ ਮਾੜੀ ਜੀ, ਹੌਲੀ ਹੌਲੀ, ਬਸ ਜਦੇ ਹੱਥ ਛੱਡ ਦਿਓ ਉਹ ਵਾਲਾ। ਹਾਂ ਚਲੋ, ਜਾਂ ਬ੍ਰੇਕ ਦੱਬ ਦਿਓ। ਮਾੜੀ ਜੀ ਮਾੜੀ ਜੀ ਦੋ ਇੱਕਦਮ ਨਾ ਦੇ ਦਿਓ, ਇੱਕਣੇ ਹੌਲੀ ਹੌਲੀ ਦੋ। ਹਾਂ ਹਾਂ ਹਾਂ, ਚਲੋ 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 ਚਲੋ। ਹਾਂ ਡਰਦੇ ਹੋ, ਖੁੱਲ੍ਹੇ ਖੇਤ 'ਚ ਠੀਕ ਆ, ਬਸ ਠੀਕ ਆ ਠੀਕ ਆ ਠੀਕ ਆ ਠੀਕ ਆ। ਬ੍ਰੇਕ ਦੱਬੋ, ਮੈਂ ਡਰ ਗਈ ਸੀਗੀ, ਚਲਾ ਤਾਂ ਲਈ ਉੱਥੋਂ ਤਾਂ ਇੱਥੇ ਤੱਕ ਤਾਂ ਲੈ ਆਈ। ਆ ਮੇਰਾ ਘਰ ਵਾਲਾ ਤਾਂ ਮੈਨੂੰ ਬਚਾਉਣ ਵੀ ਨਹੀਂ ਆਇਆ ਹੈਗਾ ਵੀ ਡਿੱਗ ਨਾ ਪਵੇ। ਹਾਂਜੀ ਗੁਰਦੀਪ, ਤੁਸੀਂ ਮੈਨੂੰ ਬਚਾਉਣ ਕਿਉਂ ਨਹੀਂ ਆਏ? ਚਲਾ ਲਈ ਉੱਥੋਂ ਤਾਂ ਇੱਥੇ ਤੱਕ ਆਈਆਂ ਵੇ। ਲਓ ਜੀ ਗੁਰਦੀਪ ਜੀ ਚੱਲੇ ਨੇ ਕੰਮ 'ਤੇ, ਗਰਮੀ ਨੂੰ ਇੰਜੋਏ ਕਰਨ। ਕਿੰਨੀ ਕੁ ਗਰਮੀ ਲੱਗਦੀ ਹੁੰਦੀ ਆ, ਮੀਂਹ ਕਦੋਂ ਆਉਣਾ? ਜਦੋਂ ਮੈਂ ਪੇਕੇ ਆ ਜਾਊਂਗੀ ਮੀਂਹ ਪਵਾ ਕੇ ਜਾਊਂਗੀ, ਹੈ ਨਾ। 2 ਦਿਨ ਤੱਕ ਜੀ ਆਪਾਂ ਆਪਣੇ ਪੇਕੇ ਜਾਣਾ ਹੈ, 2 ਦਿਨ ਤੱਕ ਮੀਂਹ ਆਉਣਾ ਬਸ। ਗੁਰਦੀਪ ਨੇ ਬਾਗ ਕੱਢਤੇ, ਹੁਣ ਤਾਂ ਜ਼ਰੂਰ ਆਊਗਾ। ਜਾਓ ਜਾਓ, ਬਾਏ ਬਾਏ। ਤੂੰ ਅੱਜ ਚੱਲ ਜਾ ਨਾਨਕੇ, 2 ਦਿਨ ਬਾਅਦ ਮੈਂ ਆ ਜਾਊ। ਛੱਡ ਜਾਓ ਜੀ ਇਹਨੂੰ ਜਾਂਦੇ ਜਾਂਦੇ। ਬਾਏ ਬਾਏ। ਅੱਜ ਮੇਰਾ ਸਾਰੇ ਕੰਮ ਸਟਾਰਟ ਆ ਜੀ, ਜਿਹੜੇ ਮੈਂ ਗੁਰਦੀਪ ਹੁੰਦੇ ਹੁੰਦੇ ਕੰਮ ਕਰਦੀ ਹੁੰਦੀ ਆ ਨਾ, ਅੱਜ ਹੁਣ ਉਹਨਾਂ ਦੇ ਗਿਆ ਤੇ ਬਾਅਦ ਕਰਨ ਲੱਗੀ। ਅੱਜ ਮੈਂ ਲੇਟ ਆਪਣੇ ਟਾਈਮ ਨਾਲੋਂ ਲੇਟ ਚੱਲ ਰਹੀ ਆ। ਅੱਗੇ ਵਾਲੀ ਵੀ ਤੇਰੇ ਗਰਾਊਂਡ ਚੋਂ ਆਉਣ ਤੋਂ ਪਹਿਲਾਂ ਕੰਮ ਕਰਦੇ ਨਹੀਂ ਹੈ ਸਾਰੇ। ਅੱਜ ਮੈਂ ਲੇਟ ਆ ਆਪਣੇ ਟਾਰਗੇਟ ਚੋਂ। ਕਿਉਂ ਲੇਟ ਆ ਜੀ? ਅੱਜ ਮੇਰਾ ਸਿਰ ਦਰਦ ਬਹੁਤ ਜ਼ਿਆਦਾ ਹੋ ਰਿਹਾ ਸੀਗਾ, ਸਵੇਰੇ ਉੱਠਦੀ ਮੇਰਾ ਸਿਰ ਦਰਦ ਹੋਣ ਲੱਗ ਗਿਆ, ਪਤਾ ਨਹੀਂ ਤਾਂ ਗਰਮੀ ਕਰਕੇ ਆ।
ਨੀਂਦ ਤਾਂ ਪੂਰੀ ਹੋ ਗਈ, ਤੇ ਰਾਤ ਤਾਂ ਮੈਂ ਟਾਈਮ ਨਾਲ ਸੌਂ ਗਈ 10 ਵਜੇ। ਆ ਚੱਕ ਕੇ ਰੱਖ ਲਈ ਉਹ ਵੀ, ਹੁਣ ਵੀ ਸਿਰ ਦਰਦ ਇੰਨਾ ਜ਼ਿਆਦਾ ਹੋ ਰਿਹਾ, ਪਤਾ ਨਹੀਂ ਫੋਨ ਤੇ ਜ਼ਿਆਦਾ ਟਾਈਮ ਲੱਗ ਜਾਂਦਾ ਜੀ, ਹੈ ਨਾ। ਆ ਵੀਡੀਓ ਵੂਡੀਓ ਬਣਾਉਣ ਨੂੰ ਸਾਰਾ ਫੋਨ ਤੇ ਵੱਧ ਟਾਈਮ ਦੇਣਾ ਪੈਂਦਾ। ਇੱਕ ਮੇਰੀ ਇੰਨੀ ਗੰਦੀ ਆਦਤ ਆ ਛਿੱਤਰ ਵਾਲੇ ਕੰਮ ਤਾਂ ਆਪ ਕਰਦੀਆਂ, ਐਨਕ ਨਹੀਂ ਪਾਉਂਦੀ, ਚੰਗੀ ਭਲੀ ਪਈ ਆ ਪਰ ਲਾਉਂਦੀ ਨਹੀਂ, ਐਨਕ ਕਰਕੇ ਸਿਰ ਦੁਖਦਾ ਹੋਊ ਵੀ ਮੇਰਾ ਨਿਗਾਹ ਲਾਉਣ ਕਰਕੇ। ਸਕੂਟਰੀ ਚਲਾ ਤਾਂ ਲਵਾਂ ਜੀ ਮੈਂ ਇੱਥੇ, ਪਰ ਜਿਹੜਾ ਘੱਟ ਸੀ ਆਉਣੇ ਖੇਤ ਵਿੱਚ, ਹੈ ਨਾ, ਪੇਕੇ ਘਰ ਜਾ ਕੇ ਉੱਥੇ ਉਹਨਾਂ ਕੋਲ ਸਕੂਟਰੀ ਨਹੀਂ ਕਿਸੇ ਕੋਲ ਹੈਗੀ, ਕਿਸੇ ਆਂਢ ਗੁਆਂਢ ਦੇ ਮੰਗ ਲਿਆ ਆਵਾਂਗੇ, ਦੇਖਾਂਗੇ, ਟਰਾਈ ਕਰੂੰਗੀ ਇਸ ਵਾਰ ਜੇ ਹੋਈ ਕਿਸੇ ਕੋਲ। ਆਂਢ ਗੁਆਂਢ ਕੇ ਪਿੰਡ ਚੋਂ, ਆਂਢ ਗੁਆਂਢ ਚ ਆਂਢ ਗੁਆਂਢ ਤਾਂ ਹੈ ਹੀ ਇੱਥੇ ਪਿੰਡ ਚੋਂ, ਗੱਲ ਤੇਰੀ ਵੀ ਠੀਕ ਆ, ਪਿੰਡ ਚੋਂ ਮੰਗ ਲਿਆ ਆਵਾਂਗੇ ਕਿਸੇ ਵੀ, ਪਿੰਡ ਚ ਹੈਗੀ ਉੱਥੇ ਮੈਨੂੰ ਤਾਂ ਇਹ ਵੀ ਪਤਾ, ਚਲਾਉਣੀ ਤਾਂ ਸੌਖੀ ਹੋਈ ਹੈ ਜੀ, ਜੂਵੀ ਨੂੰ ਜਦ ਲਵਾਂਗੇ ਮੈਂ ਵੀ ਚਲਾਇਆ ਕਰੂੰਗੀ, ਹੈ ਜੀ। ਦਾਦੂ ਲੈ ਕੇ ਦਊ ਤੈਨੂੰ ਸਕੂਟਰੀ, ਦਾਦੂ ਤਾਂ ਕਹਿੰਦਾ ਘਰ ਦੀ ਬਾਲਣੀ ਸਕੂਟਰੀ, ਤੂੰ ਹੁਣ ਸਿੱਧਾ ਮੋਟਰਸਾਈਕਲ ਸਿਖਾਵਾਂਗੇ ਸਕੂਟਰ, ਹੋਰ ਸਕੂਟਰ ਚਲਾਉਂਦਾ, ਸਕੂਟਰੀ ਚਲਾਉਂ ਜਾ ਨਾ, ਮੋਟਰਸਾਈਕਲ ਨਹੀਂ ਚਲਾਉਣਾ ਆਪਾਂ ਤਾਂ ਸਕੂਟਰੀ ਚਲਾਵਾਂਗੇ। ਮਸ਼ੀਨ ਲਾਈ ਵੀ ਹੈ ਜੀ ਮੇਰੀ ਉੱਧਰ, ਕੱਪੜੇ ਵੀ ਮੇਰੇ ਧੋਣ ਬਣਾਏ ਨੇ, ਹਜੇ ਲਾਏ ਆਉਂਦੀ ਸੀਗੀ ਮੈਂ, ਬੈਡਸ਼ੀਟ ਨੂੰ ਆਪਾਂ ਇੱਕ ਧੋ ਪਾ ਲਿਆ ਸੀ, ਮੈਂ ਤੁਹਾਨੂੰ ਦੱਸਣਾ ਉੱਦਣ ਭੁੱਲ ਗਈ, ਰੰਗ ਰੁੰਗ ਨੂੰ ਬਿਲਕੁਲ ਕੁਛ ਨਹੀਂ ਹੋਇਆ ਹੈਗਾ ਜੀ, ਬਿਲਕੁਲ ਠੀਕ ਰਿਹਾ ਰੰਗ, ਕੋਈ ਲਿਹਾ ਲੁਹਾ ਨਹੀਂ ਹੈਗਾ, ਭੱਦਾ ਨਹੀਂ ਪਿਆ ਹਜੇ ਤੱਕ ਤਾਂ ਫਿਲਹਾਲ, ਇੱਕ ਧੋ ਨਾ ਸ਼ਾਮਾਂ 'ਚ ਸੁਕਾਈ ਸੀਗੀ ਮੈਂ, ਧੁੱਪ 'ਚ ਨਹੀਂ ਪਾ ਪਾਈ, ਬਾਕੀ ਦੇਖਦੇ ਅਗਲੇ ਧੋ 'ਚ, ਹੁਣ ਤੈਨੂੰ ਸਵਾ ਕੇ ਚੱਕੂਗੀ। ਆ ਮੰਜਾ ਖੜਾ ਕਰ, ਉਹਨੂੰ ਧੋ ਕੇ ਮੈਂ ਹੀ ਵਿਛਾ ਦੀ ਸੀ। ਹਾਂ ਹਾਂ ਹਾਂ, ਆਪਣੋ ਕੈਚ ਇਹ ਤਾਂ ਉੱਧਰ ਲੈ ਕੇ ਜਾਣਾ ਮੂਲ 'ਚ, ਹੁਣ ਮੈਂ ਕੱਪੜੇ ਧੋਇਆ ਮਾਜੂ ਬਈ, ਠੀਕ ਆ, ਤੂੰ ਹੁਣ ਪ੍ਰੋਜੈਕਟ ਬਣਾਉਣ ਲੱਗਦਾ, ਆ ਪਹਿਲਾਂ ਪਾਠ ਕਰੋ, ਇਹ ਪੋਚੇ ਦਾ ਧਾਗਾ ਜਿਹਾ ਟੁੱਟ ਗਿਆ ਉਹਦਾ, ਜਦ ਨੀਚੇ ਬੈੱਡ ਦੇ ਨੀਚੇ ਪੋਚਾ ਲਾਉਂਦੀ ਹੈ ਨਾ, ਉਹ ਕਾਵੇ ਦੇ 'ਚ ਫਸ ਕੇ ਧਾਗਾ ਕਈ ਵਾਰ ਟੁੱਟ ਜਾਂਦਾ ਹੈ, ਬੈੱਡ ਦੇ ਨੀਚੇ ਹੋਰ ਕੀ ਨਹੀਂ ਲਾਉਂਦੇ ਬੇਟਾ, ਬੈੱਡ ਦੇ ਨੀਚੇ ਤਾਂ ਲਾਉਂਦੇ ਹਾਂ। ਪੋਚੇ ਵਾਲਾ ਭਾਈ ਵੀ ਜੀ ਕੱਲ੍ਹ ਆਪਣਾ ਆ ਕੇ ਲੈ ਲਿਆ ਸੀਗਾ ਆਪਾਂ, ਮੇਰੇ ਪੋਚਾ ਟੁੱਟ ਗਿਆ ਸੀਗਾ, ਉਹ ਕਈ ਦਿਨ ਤੋਂ ਨਾ ਮੈਂ ਸੋਟੀ ਪਾ ਕੇ ਵਿੱਚ ਚਲਾਇਆ ਹੋਇਆ ਸੀ, ਪਰ ਕੱਲ੍ਹ ਆ ਗਿਆ ਜੀ ਆਪਾਂ ਕੱਲ੍ਹ ਲੈ ਲਿਆ ਪੋਚਾ, ਹੁਣ ਉਹਦੇ ਨਾਲ ਸੌਖਾ ਸੋਟੀ ਤਾਂ ਪੋਚਾ ਤਾਂ ਜਿਹੜਾ ਭਾਰੀ ਸੀਗਾ ਹੀ, ਸੋਟੀ ਉਦੋਂ ਵੱਧ ਭਾਰੀ ਸੀ, ਤਾਂ ਬਦਾਮ ਵੀ ਲੈ ਜਾਓ ਉੱਧਰ ਨੂੰ, ਮੈਂ ਕਿਉਂ ਕਿਸੇ ਦੇ ਵੀ ਦੇਣੇ ਨੇ ਭੁੱਲ ਗਈ ਅੱਜ, ਬਾਅਦ ਤਾਂ ਗਿਰਨੇ ਵਾਲਾ ਹੋ ਜਾਂਦਾ ਅਗਲਾ ਖੜ ਖੜ ਕੇ। ਗਰਮੀ ਨੇ ਜੀ ਇੱਥੇ ਬੰਦੇ ਗੇਰੇ ਪਏ ਨੇ, ਅੱਜ ਤਾਂ ਬੇਹੋਸ਼ ਕਰੇ ਪਏ ਨੇ, ਬੇਹੋਸ਼ ਅੱਜ ਦਾ ਦਿਨ ਹੈ ਗਰਮੀ, ਬਸ ਮੰਮੀ ਕੱਲ੍ਹ ਤਾਂ ਮੀਂਹ ਪੈ ਗਿਆ, ਗਰਦੀਪ ਕਹਿੰਦਾ ਪਤੀ ਪਰਮੇਸ਼ਵਰ ਦੀ ਗੱਲ ਪੱਥਰ ਦੇ ਲਕੀਰ ਹੁੰਦੀ, ਅੱਗੇ ਬੁੜੀਆਂ ਕਹਿੰਦੀਆਂ ਨੀ ਹੁੰਦੀਆਂ ਸੀਗੀਆਂ, ਬਸ ਫਿਰ ਮੇਰੇ ਪਤੀ ਦੇਵਤਾ ਜੀ ਨੇ ਕਿਹਾ ਮੀਂਹ ਪੈਣਾ ਹੈ, ਕੱਲ੍ਹ ਨੂੰ ਬੱਦਲ ਹੋਣਾ ਜੀ, ਪਰਸੋਂ ਮੀਂਹ ਪੈਣਾ ਹੈ, ਆਪਾਂ ਤਾਂ ਉਹਨੇ ਪਤੀ ਦੀ ਗੱਲ ਸਿਰ ਮੱਥੇ ਮੰਨਦੇ ਹਾਂ, ਜਾਂ ਹੁਣ ਉਹਨੇ ਕਹਿ ਤਾਂ ਆਪਾਂ ਮੰਨ, ਜੇ ਨਾ ਆਇਆ ਤੇ ਪਤੀ ਢਾ ਲੈਣਾ, ਜੇ ਨਾ ਆਇਆ ਫਿਰ ਪਤੀ ਢਾ ਲੈਣਾ। ਮੰਮੀ ਆਇਆ ਕਰਦੇ ਅੱਜ, ਤੈਨੂੰ ਮੈਂ ਦੱਸਾਂ ਗੱਲ, ਮੇਰੀ ਗੱਲ ਤਾਂ ਸੁਣ ਲਾ ਮੰਮੀ, ਤੁਸੀਂ ਕੱਪੜੇ ਖਿਚਾ ਲਓ ਬੈਠਣਾ ਹੀ ਇੱਥੇ, ਮੈਂ ਰੋਟੀ ਪਕਾ ਲੈਂਦੀ ਹਾਂ, ਐਂ ਠੀਕ ਆ, ਆਹੀ ਨੇ
ਬਰਤਨ ਪਾਉਣੇ ਆ ਜੀ ਆਓ ਆਪਣੇ ਸੂਟ ਨੂੰ ਜਿਹੜੇ ਪਾਉਣੇ ਬਸ ਹੋਰ ਨਹੀਂ ਹੈਗੇ ਡੈਡੀ ਦੇ ਕੱਦੂ ਵਾਲੇ ਨੂੰ ਇੱਥੇ ਜੀ ਕੱਪੜਿਆਂ ਮਸ਼ੀਨ ਦਾ ਗੇੜਾ ਕੱਟ ਕੇ ਹੋਰ ਪਾ ਕੇ ਅਤੇ ਉਸ ਤੋਂ ਬਾਅਦ ਮੈਂ ਆ ਗਈ ਸੀ ਰਸੋਈ 'ਚ। ਰਸੋਈ 'ਚ ਹੁਣ ਆਪਾਂ ਥੋੜ੍ਹਾ ਜਿਹਾ ਇੱਥੇ ਕਿਚਨ ਕਾਊਂਟਰ ਕਰਾਂਗੇ ਖਾਲੀ, ਕਿਉਂਕਿ ਸਵੇਰੇ ਸਵੇਰੇ ਜਾ ਕੰਮ ਕਰਦੇ ਹਾਂ, ਗੁਰਦੀਪ ਜਾਣ ਟਾਈਮ ਟਿਫਨ ਬਣਾਉਂਦੀ ਹਾਂ, ਪੂਰਾ ਗਾਹ ਖਲਾਰਾ ਖਿੰਡਿਆ ਹੁੰਦਾ ਹੈ ਵੀ ਜਿਹੜੀ ਚੀਜ਼ ਜਿੱਥੇ ਦੇਖੀ ਬਸ ਟਿਫਨ ਬਣਾਉਣ ਦੀ ਹੁੰਦੀ ਹੈ ਵੀ ਪਈ ਰਹਿਣ ਦਿਉ, ਹੈ ਨਾ। ਮੈਂ ਕਿਹਾ ਪਹਿਲਾਂ ਹੁਣ ਖਾਲੀ ਕਰ ਲਵਾਂ ਇੱਥੋਂ, ਤਾਂ ਹੀ ਰੋਟੀ ਬਣਾਉਣ ਜੋਗੀ ਹੋਊਂਗੀ। ਮੰਮੀ ਨੇ ਅੱਜ ਡਿਊਟੀ ਥੋੜ੍ਹੀ ਜਿਹੀ ਕਰ ਲਈ ਸੀ ਆਪਾਂ ਚੇਂਜ, ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀਗੀ। ਫਿਰ ਮੰਮੀ ਨੂੰ ਮੈਂ ਕਿਹਾ ਤੁਸੀਂ ਬਾਹਰ ਬੈਠ ਕੇ ਇੰਨੇ ਕੱਪੜੇ ਘਚਲ ਲਓ, ਘਚਲ ਘਚਲ ਟੱਬ 'ਚ ਸਿੱਟ ਲਓ, ਵੀ ਮੈਂ ਸੁੱਕਣੇ ਵੀ ਪਾ ਦਿੰਦੀ ਹਾਂ ਕੋਈ ਨਾ, ਵੀ ਪਹਿਲਾਂ ਮੈਂ ਰੋਟੀ ਮੈਂ ਲਾ ਆਉਂਦੀ ਹਾਂ ਚੱਲ ਅੰਦਰ, ਹੈ ਨਾ। ਗਰਮੀ ਬਹੁਤ ਆ ਜੀ, ਦੇਖੋ ਬਜ਼ੁਰਗਾਂ ਨੂੰ ਵੀ ਔਖਾ। ਅਤੇ ਮੰਮੀ ਇੱਥੇ ਪੀ ਕੇ ਗਏ ਸੀ ਲੱਸੀ, ਕਿਉਂਕਿ ਪਹਿਲਾਂ ਤਾਂ ਮੰਮੀ ਚਾਹ ਪੀ ਜਾਣਗੇ, ਮੈਂ ਬਹੁਤ ਕਹਿੰਦੀ ਵੀ ਗਰਮੀ ਆ ਚਾਹ ਘੱਟ ਪੀਓ, ਪਰ ਜਿਹੜੀ ਆਦਤ ਹੁੰਦੀ ਹੈ ਜੀ ਇੰਨੀ ਜਲਦੀ ਨਹੀਂ ਛੁੱਟਦੀ, ਹੈ ਨਾ। ਵੀ ਉਸ ਤੋਂ ਬਾਅਦ ਹੁਣ ਲੱਸੀ ਪੀ ਕੇ ਕਹਿੰਦੀ ਫਿੱਕ ਝੱਲਣ ਲੱਗਦੀ ਹੈ। ਮੈਂ ਕਿਹਾ ਚਲੋ ਠੀਕ ਆ, ਵੀ ਮੈਂ ਫੁਲਕੇ ਬਣਾ ਦੂੰਗੀ, ਫੁਲਕੇ ਬਣਾ ਕੇ ਫਿਰ ਬਾਅਦ ਵਿੱਚ ਪਾ ਦੂੰਗੀ ਸੁੱਕਣੇ, ਅਤੇ ਰੋਟੀ ਮੇਰੀ ਪੱਕਦੀ। ਆਹ ਦੇਖੋ ਯੂਵੀ ਕੀ ਕਰਨ ਲੱਗਿਆ ਹੋਇਆ, ਜਿਵੇਂ ਆਪਾਂ ਬਚਪਨ 'ਚ ਪੰਗੇ ਲੈਂਦੇ ਹੁੰਦੇ ਸੀ ਨਾ, ਕੋਈ ਲਿਫਾਫਾ ਲੱਭਿਆ ਅਤੇ ਪਟਾਕੇ ਵਜਾਓ, ਫਾਈਲਾਂ ਵਾਲੇ ਪੇਜਾਂ ਦੇ ਨਾਲ ਆ ਸੀ, ਕਿੱਡਾ ਜ਼ੋਰ ਜੀ ਵੱਜਦਾ, ਹੈ ਨਾ। ਥ੍ਰੀ ਵੱਜ ਗਏ, ਹੈ ਕਿੰਨੇ ਰਹਿ ਗਏ, ਤੁਸੀਂ ਵੀ ਪਟਾਕੇ ਵਜਾਓ ਅਤੇ ਇੰਜੋਏ ਕਰੋ, ਯੂ ਵੀ ਇੰਜੋਏ ਕਰ ਰਿਹਾ ਹੈ। ਹਵਾ ਭਰਨ ਦਾ ਤਰੀਕਾ ਵੀ ਵਧੀਆ ਯੂਵੀ ਦਾ, ਦੇਖੋ ਨੈਚੁਰਲ ਹਵਾ ਭਰਦਾ। ਹਾਂ ਕਿੱਡਾ ਕਿੰਨਾ ਤਾਂ ਵੱਜੇ, ਹੋਰ ਹੁਣ ਕਿੱਡਾ ਕੁ ਵੱਜੇ, ਹੁਣ ਬੰਬ ਵੱਜ ਜਾਵੇ, ਲਾਸਟ ਰਹਿ ਗਿਆ ਦੇਖਦੇ ਹੁਣ ਇਹ ਕਿੰਨਾ ਕੁ ਵੱਜੂਗਾ। ਇੱਕ ਹਵਾ ਮੂੰਹ ਨਾ ਭਰ ਲੈ ਚ, ਇੱਕੜ ਨਹੀਂ ਭਰਦੀ, ਹੈ ਨਾ, ਓਕੜ ਨੈਚੁਰਲ ਜ਼ਿਆਦਾ ਭਰੂਗੀ। ਚੱਕਦੇ ਫਟੇ ਜੋ ਵੀ ਤੂੰ ਹਾਰਦਾ ਲੱਗਦਾ ਮੈਨੂੰ, ਆਹ ਦੇਖਿਓ ਹੁਣ ਇਹ ਤਾਂ ਬੰਬ ਉੱਡ ਜਾਣਾ, ਪਰੇ ਪਰੇ ਹੋ ਜਾਓ, ਪਰੇ ਹੋ ਜਾਓ, ਪਰੇ ਹੋ ਜਾਓ, ਪਰੇ ਹੋ ਜਾਓ, ਪਰੇ ਹੋ ਜਾਓ। ਹੁਣ ਇਹਨਾਂ ਨੂੰ ਸਾਰਿਆਂ ਨੂੰ ਚੱਕ ਕੇ ਡਸਟਬਿਨ 'ਚ ਪਾਇਆ, ਓਕੇ। ਇੱਥੇ ਦੋ ਚਾਰ ਮਿੰਟ ਲਾਏ ਜੀ ਯੂਵੀ ਨਾਲ ਪੰਗੇ, ਹੈ ਨਾ, ਗਰਮੀ ਸੁਕਾ ਲਈ, ਨਾਲੇ ਰੋਟੀ ਪਕਾ ਕੇ, ਹੈ ਨਾ, ਗਰਮੀ ਆਈ ਸੀ, ਉਸ ਤੋਂ ਬਾਅਦ ਕੱਪੜੇ ਸੁੱਕਣੇ ਪਾਏ ਜੀ। ਅਤੇ ਇੱਥੇ ਫਿਰ ਉਸ ਤੋਂ ਬਾਅਦ ਲੱਗੀ ਸੀਗੀ ਜੀ ਮੈਂ, ਝਾੜੂ ਵੀ ਲੱਗ ਗਿਆ ਸੀ, ਝਾੜੂ ਲਾ ਕੇ ਇੱਥੇ ਲੱਗੀ ਸੀ ਰੋਟੀ ਖਾਣ, ਮੂੰਗ ਮਸਰੀ ਦਾਲ, ਸੋਇਬੀਨ ਦਾ ਚੂਰਾ ਅਤੇ ਪਿਆਜ਼ ਨਾਲ ਲੱਸੀ, ਐਨ ਦੇਸੀ ਸਟਾਈਲ ਥਾਲੀ ਬਣੀ ਹੋਈ ਸੀਗੀ ਜੀ, ਉਹ ਖਾਧੀ ਰੋਟੀ, ਰੋਟੀ ਖਾ ਕੇ ਉਸ ਤੋਂ ਬਾਅਦ ਇੱਥੇ ਲੱਗੀ ਸੀਗੀ ਪੋਚੇ ਲਾਉਣ, ਅਤੇ ਯੂਵੀ ਨੂੰ ਵੀ ਰੋਟੀ ਦੇਤੀ ਸੀਗੀ ਜੀ। ਹਾਂਜੀ, ਯੂਵੀ ਵੀ 10 ਵਜੇ ਹੀ ਖਾਂਦਾ, ਅੱਜ ਤੁਹਾਨੂੰ ਦੱਸਿਆ ਜਿਵੇਂ ਮੈਂ ਲੇਟ ਚੱਲ ਰਹੀ ਸੀਗੀ, ਇੱਥੇ 10 ਵੱਜ ਗਏ ਸੀ ਜੀ ਅੱਜ, ਇਹੀ ਕੰਮ ਜਿਹੜਾ ਮੇਰਾ 9 ਵਜੇ ਅੱਗੇ ਮੁੱਕ ਜਾਂਦਾ,
ਅੱਜ ਮੈਂ 10 ਵਜੇ ਵਾਲੇ ਸੀਗੇ ਮੰਮੀ ਆਪਣਾ ਰੋਟੀ ਖਾ ਕੇ ਕੱਪੜੇ ਕੁੱਪੜਿਆਂ ਦਾ ਤਾਂ ਪਹਿਲਾਂ ਹੀ ਚਲੋ ਮੈਂ ਕਰਾਇਆ ਹੀ ਸੀਗੀ ਰੋਟੀ ਖਾ ਕੇ ਮੰਮੀ ਵੀ ਆਪਣਾ ਲਾਉਣ ਲੱਗ ਗਏ ਸੀ ਢੌਂਕਾ ਕਹਿੰਦੇ ਨੀਂਦ ਦਾ ਨਾ ਇਸ ਟਾਈਮ ਮੰਮੀ ਕਹਿੰਦੀ ਰੋਟੀ ਖਾ ਕੇ ਜਾਂ ਲੱਸੀ ਨਾਲ ਰੋਟੀ ਖਾ ਲੈਂਦੀ ਹਾਂ ਕਹਿੰਦੀ ਐਂ ਹੁੰਦਾ ਮੈਨੂੰ ਸੌਂ ਜਾ ਬਸ ਨੀਂਦ ਦਾ ਦੁਪਹਿਰ 'ਚ ਨਹੀਂ ਮੰਮੀ ਸੌਂਦੇ ਫਿਰ ਦੁਪਹਿਰ 'ਚ ਮੰਮੀ ਗੇਟ ਖੜਕਾਉਂਦੇ ਫਿਰੀ ਜਾਂਦੇ ਨੇ ਅਤੇ ਹੁਣ ਪਰ ਹੁੰਦਾ ਮੰਮੀ ਨੂੰ ਸੌਣ ਲੈ ਮੈਂ ਕਿਹਾ ਚਲੋ ਸੌਂ ਲਓ ਵੀ ਹੁਣ ਕੀ ਕਰਨਾ ਹੈ ਵੀ ਪੋਚੇ ਲਾ ਕੇ ਬਸ ਮੇਰੀ ਰਸੋਈ ਸਾਫ਼ ਕਰਨ ਤੋਂ ਹੀ ਰਹਿੰਦੀ ਸੀ ਮੈਂ ਕਿਹਾ ਮੈਂ ਕਰ ਲੈਂਦੀ ਹਾਂ ਮੰਮੀ ਤੂੰ ਸੌਂ ਜਾ ਅਤੇ ਮੰਮੀ ਗਏ ਸੀ ਸੌਂ ਘੰਟਾ ਸੌਂ ਲੈਣਗੇ ਉਸ ਤੋਂ ਬਾਅਦ ਕਰ ਲੈਣਗੇ ਆਪਣਾ ਉੱਠ ਕੇ ਨਹਾਉਣਾ ਸੀ ਹਜੇ ਉਹਨਾਂ ਨੇ ਪਹਿਲਾਂ ਸੌਂ ਗਏ ਪਰ ਕਈ ਵਾਰ ਹੋ ਨਹੀਂ ਜਾਂਦਾ ਵੀ ਲੱਸੀ ਪੀ ਕੇ ਨੇਸਤੀ ਜੀ ਪੈ ਜਾਂਦੀ ਆ ਅਤੇ ਦੇਖ ਲਓ ਜੀ ਸਕੂਟਰੀ ਵੀ ਮੈਂ ਸਿੱਖ ਲਈ ਚਲਾਉਣੀ ਹੈ ਨਾ ਮੈਨੂੰ ਇੰਨਾ ਚਾਅ ਸੀ ਮੈਂ ਕਿਹਾ ਗੁਰਦੀਪ ਨੂੰ ਮੈਂ ਹੱਸਣ ਲੱਗ ਗਈ ਮੈਂ ਕਿਹਾ ਹੁਣ ਨਹੀਂ ਤੈਨੂੰ ਜਾਣ ਆਉਣ ਨੂੰ ਪੁੱਛਿਆ ਕਰਨਾ ਹੁਣ ਤਾਂ ਆਪਣੀ ਸਕੂਟਰੀ ਮੰਗਿਆ ਕਰਨੀ ਹੈ ਕਿਸੇ ਦੀ ਹੈ ਨਾ ਸਕੂਟਰੀ 'ਤੇ ਚੱਲ ਜਾਇਆ ਕਰਨਾ ਮੈਂ ਕਿਹਾ ਆਉਂਦੀ ਤਾਂ ਸੀਗੀ ਜੀ ਦੇਖੋ ਮੈਨੂੰ ਪਹਿਲਾਂ ਵੀ ਆਉਂਦੀ ਆ ਹੁਣ ਵੀ ਚਲਾ ਤਾਂ ਮੈਂ ਲਊਂ ਇੱਥੇ ਆਪਣਾ ਵਿਹੜਾ ਛੋਟਾ ਕਰਕੇ ਨਾ ਮੈਨੂੰ ਡਰ ਲੱਗਦਾ ਸੀ ਵੀ ਕਿਸੇ ਚੀਜ਼ 'ਚ ਨਾ ਵੱਜੇ ਵੀ ਸਕੂਟਰੀ ਕਿਸੇ ਦੀ ਬਗਾਨੀ ਸੀਗੀ ਹੈ ਨਾ ਜੇ ਤਾਂ ਆਪਣੀ ਘਰ ਦੀ ਚੀਜ਼ ਹੋਵੇ ਜੀ ਫਿਰ ਨਹੀਂ ਉਹ ਲੱਗਦਾ ਹੈਗਾ ਜੇ ਕਿਸੇ ਦੀ ਚੀਜ਼ ਹੁੰਦੀ ਹੈ ਫਿਰ ਇੱਕ ਔਖਾ ਲੱਗਦਾ ਡਰ ਲੱਗਦਾ ਵੀ ਕਿਸੇ ਦੀ ਚੀਜ਼ ਆਪ ਤਾਂ ਜਿਹੜੀ ਲੱਤਾਂ ਬਾਹਾਂ ਤੜਾਉਂ ਤੜਾਉਂ ਵੀ ਕਿਸੇ ਚੀਜ਼ ਨਾ ਟੁੱਟ ਜਾਵੇ ਹੈ ਨਾ ਪਰ ਠੀਕ ਸੀਗੀ ਜੀ ਕੋਈ ਔਖੀ ਨਹੀਂ ਹੈਗੀ ਜੇ ਸਾਈਕਲ ਚਲਾਉਣਾ ਆਉਂਦਾ ਤਾਂ ਸਕੂਟਰੀ ਚਲਾਉਣੀ ਕੋਈ ਔਖੀ ਨਹੀਂ ਹੈਗੀ ਫਿਰ ਤਾਂ ਬੰਦਾ ਚਲਾ ਏ ਲੈਂਦਾ ਟਰਾਈ ਕਰੂੰਗੀ ਜੇ ਪੇਕੇ ਘਰ ਉੱਥੇ ਕਿਸੇ ਦੀ ਮਿਲ ਗਈ ਨਾ ਆਂਢ ਗੁਆਂਢ 'ਚ ਹੋਈ ਕਿਸੇ ਦੀ ਪਿੰਡ ਦੇਖੋ ਜੀ ਪਿੰਡ 'ਚੋਂ ਤਾਂ ਹੁਣ ਮੰਗ ਨਹੀਂ ਸਕਦੀ ਮੈਂ ਹਰ ਇੱਕ ਦੇ ਘਰੋਂ ਹੈ ਨਾ ਜੇ ਕਿਸੇ ਆਂਢ ਗੁਆਂਢ ਮਤਲਬ ਜਾਣ ਪਹਿਚਾਣ ਵਾਲਿਆਂ ਦੇ ਹੋਈ ਤਾਂ ਆਪਾਂ ਟਰਾਈ ਜ਼ਰੂਰ ਕਰਾਂਗੇ ਜਾ ਕੇ ਅਤੇ ਪੇਕੇ ਜੀ ਬਸ ਮੈਂ ਇੱਕ 2 ਦਿਨ ਨੂੰ ਜਾਣਾ ਹੈ ਬਸ ਹਾਂਜੀ 2 ਦਿਨ ਬਾਅਦ ਮੈਂ ਪੇਕੇ ਜਾਣਾ ਹੈ ਲਓ ਜੀ ਕੰਮ ਸਵੇਰ ਦੇ ਸਾਰੇ ਆਪਾਂ ਖਤਮ ਕਰ ਲਏ ਅਤੇ ਨਹਾ ਧੋ ਕੇ ਬੈਠ ਗਈ ਆ ਕੇ ਮੈਂ ਵੀ ਮੇਰਾ ਨਾ ਡਰਾਇੰਗ ਕਰਨ ਬੜਾ ਦਿਲ ਕਰਦਾ ਜੁਬੀਰ ਮੈਂ ਧੱਕੇ ਨਾਲ ਲਿਆ ਮੈਂ ਕਿਹਾ ਮੈਨੂੰ ਬੁੱਕ ਦੇ ਦੇ ਮੈਂ ਕਲਰ ਭਰ ਲਾ ਮੇਰੇ ਸ਼ੁਰੂ ਤੋਂ ਹੀ ਡਰਾਇੰਗ ਦਾ ਬਹੁਤ ਜ਼ਿਆਦਾ ਛੋਟੀ ਹੁੰਦੀ ਮੈਨੂੰ ਸ਼ੌਂਕ ਹੈ ਅਤੇ ਜੁਬੀ ਲੱਗਿਆ ਹੋਇਆ ਫੋਨ 'ਤੇ ਗੇਮ ਖੇਡਦਾ ਜੀ ਕੋਈ ਸ਼ੌਂਕ ਕਰਦਾ ਕ੍ਰਿਕਟ ਦੀ ਵੀਡੀਓ ਦੇਖਣ ਲੱਗਿਆ ਮੈਂ ਪ੍ਰੋਜੈਕਟ ਇਹਨੇ ਬਣਾ ਲਾ ਲਿਆ ਮਤਲਬ ਜਿੰਨਾ ਕੁ ਟਾਈਮ ਲਾਉਂਦਾ ਹੁੰਦਾ ਸਵੇਰੇ ਸਵੇਰੇ ਬਸ ਠੰਡੇ ਠੰਡੇ ਹੁਣ ਇਹਨੇ ਫੋਨ 'ਤੇ ਅੱਖਾਂ ਕੱਢਣੀਆਂ ਫਿਰ ਅਸੀਂ ਸੌਂ ਜਾਂਦੇ ਹੁੰਦੇ ਜੀ ਕਿਆ ਦੇਖੋ ਮੈਂ ਕਲਰ ਭਰਿਆ ਕਿੰਨਾ ਸੋਹਣਾ ਲੱਗਦਾ ਦਿਖਾਉਂ ਕਿੰਨਾ ਸੋਹਣੀ ਝੌਂਪੜੀ ਜੀ ਦੇਖੋ ਕਿੰਨੀ ਸੋਹਣੀ ਲੱਗਦੀ ਹੈ ਵਿੱਚ ਕਈ ਇੱਕੜ ਕਲਰ ਭਰਨੇ ਨੇ ਕਈ ਆਹ ਬਣਾਉਣੇ ਨੇ ਜਿਹੜੇ ਆਰਟ ਜਿਹੇ ਹੁੰਦੇ ਨੇ ਜਿਵੇਂ ਆਹ ਸਮਾਨ ਦਿੱਤਾ ਹੋਇਆ ਆਰਟ ਆਫ ਕਰਾਫਟ ਜਿਹਾ ਕਰਨਾ ਇੱਕ ਆਹ ਬਣਾਇਆ ਸੀਗਾ ਜੁਬੀ ਨੇ ਨਹੀਂ ਸੀ ਬਣਾਇਆ ਜੁਬੀ ਨੇ ਆਪਣੀ ਭੈਣ ਤੋਂ ਬਣਵਾਇਆ ਸੀਗਾ ਇਹ ਹੈ ਇਹ ਜੁਬੀ ਨੇ ਆਪਣੀ ਭੈਣ ਤੋਂ ਬਣਾਇਆ ਸੀਗਾ ਇੱਥੇ ਮੇਰੀ ਫਰੈਂਡ ਦੀ ਕੁੜੀ ਉਹ ਉਦੋਂ ਮੈਨੂੰ ਮਿਲਣਾ ਹੀ ਨਹੀਂ ਹੈ ਕਹਿੰਦਾ ਮੈਨੂੰ ਮੇਰਾ ਆਰਟ ਆਫ ਕਰਾਫਟ ਬਣਾ ਦੇ ਕਰਾਫਟ ਜਿਹਾ ਹੈਗੀ ਆ ਅਤੇ ਆਹ ਕਲਰ ਸਾਰੇ ਬਾਕੀ ਜੁਬੀ ਨੇ ਭਰੇ ਹੋਏ ਨੇ ਦੇਖੋ ਕਿੰਨੇ ਸੋਹਣੇ ਸੋਹਣੇ ਭਰੇ ਨੇ ਆਹ ਦੇਖੋ ਇੱਕ ਆਹ ਭਰਿਆ ਇੱਕ ਆਹ ਭਰਿਆ ਕਲਰ ਭਰਦੀ ਹੁਣ ਮੈਂ ਥੋੜਾ ਚੱਲ ਲਾਉਣੀ ਹੈ ਇਹਦੇ ਤੇ ਬੈਠ ਕੇ ਇੱਕ ਚ ਜੁਬੀ ਨੇ ਭਰਿਆ ਹੋਇਆ ਥੋੜਾ ਕੁ ਮੈਂ ਲਾਉਣੀ ਹੈ ਮੈਂ ਵੀ ਭਰਿਆ ਵੀ ਆ ਥੋੜਾ ਕੁ ਵੀ ਬਾਕੀ ਉਹਨੂੰ ਥੋੜਾ ਜਿਹਾ ਕਲੀਅਰ ਕਰਦੇ ਆ ਅਤੇ ਅੱਜ ਸਕੂਟਰੀ ਵੀ ਆਪਾਂ ਸਿੱਖ ਲਈ ਤੁਹਾਨੂੰ ਦਿਖਾਈ ਸੀਗੀ ਚਲਾ ਤਾਂ ਲਊਗੀ ਜੇ ਖੁੱਲੀ ਜਗ੍ਹਾ ਹੋਵੇ ਫਿਰ ਤਾਂ ਚਲਾਏ ਲਊ ਪਤਾ ਨਹੀਂ ਕਿਉਂਦੀ ਖੇਤ 'ਚ ਫਿਰ ਲੈ ਤਾਂ ਮੈਂ ਗਈ ਹੋ ਸੀਗੀ ਹਾਂ ਇੰਨਾ ਕੁ ਤਾਂ ਮੈਨੂੰ ਆਪਣੇ ਆਪ 'ਤੇ ਯਕੀਨ ਹੈਗਾ ਜੀ ਆਪਾਂ ਚਲਾ ਲੈਣੀ ਦੇਖਿਓ ਜੀ ਆਪਾਂ ਅਗਲੇ ਸਾਲ ਨਾ ਸਕੂਟਰੀ ਲੈ ਕੇ ਪੇਕਿਆਂ ਨੂੰ ਸਕੂਟਰੀ 'ਤੇ ਹੀ ਜਾਣਾ ਚਲੋ ਜੀ ਹੁਣ ਮੈਂ ਕਲਰ ਭਰ
ਪ੍ਰੋਬਲਮ ਤੇ ਵੀਡੀਓ ਦਾ ਕਰਾਂਗੇ ਆਪਾਂ ਐਂਡ। ਵੀਡੀਓ ਤੁਹਾਨੂੰ ਥੋੜੀ ਜਿਹੀ ਵਧੀਆ ਲੱਗੀ ਹੋਵੇ ਤਾਂ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਤੇ ਨਵੇਂ ਉਸ ਚੈਨਲ ਕਰੋ ਸਬਸਕ੍ਰਾਈਬ, ਲਾਈਕ ਜਰੂਰ ਕਰਕੇ ਜਾਇਆ ਕਰੋ, ਵੀਡੀਓ ਨੂੰ ਫੋਲੋ ਵਾਚ ਕਰਿਆ ਕਰੋ। ਮਿਲਦੇ ਹਾਂ ਜੀ ਕੋਈ ਨਾ ਵੀਡੀਓ 'ਚ। ਓਕੇ ਜੀ, ਬਾਬਾ ਟੇਕ ਕੇਅਰ ਜੀ, ਬਾਏ ਕਰਦੇ, ਬਾਏ।